हाँ जी, सत श्रीकाल सारे, की हाल चाल ने। तो अज मिलाने सू सफी सिंह ना, तो मेरा भीर आया गा 14-15 दिनों का जो भी है क्वरंटीन खत्म होया, तो इन्हू लैके आया बई नू हूँ। सो इन कमाने फराने इधर उधर, सही नहीं। तो पहला मिल लो मेरा भीर, कि हाल चाल मेरा भरा? बहुत वधिया वीरे, ठीक ठाक। वधिया वधिया, चढ़दी कला। तू सुना? हाँ जी हाँ जी, बहुत वधिया। किदा रहा इंग्लैंड मेरा भीर? इंग्लैंड भी रहे तो घूमने का, देखो हजे तक क्वरंटाइन चो बहरे आए हैं। अच्छा अच्छा, जी लगा रहे अंदर? जी अंदर तो कोई खास नहीं लगे है, क्योंकि घर की याद बहुत आई अंदर, क्योंकि वेले होंगे भी, टीवी भी बहुत टाइम देखिया नहीं, तो पता ही है ना। सही गल, सही गल। बाकी हम देखते हैं कम नहीं, हूं तो लग जाना। पता की पहला पहला जो स्टार्टिंग चाहता ना बंदा, हाँ जी हाँ जी, उदो पहला हूं आही चीज करके थोड़ा जा औखा। जो पहला बंदा आंदा, चल सीधा आया, बहर निकलिया, घूमया फिर इधर उधर चल गए, जी नहीं लगता करे तो बंदा इधर उधर भी चल जाता सी। पर हूं की हूं तो कुछ भी है नहीं, हूं तो 15-14 दिन तुम्हें घरे रहना ही पैना जिम्मे मर्जी करके, है ना। हाँ जी हाँ जी, ये करके थोड़ा औखा बस ता ही थोड़ा जा, क्योंकि कुछ भी नहीं कर सकते, आप बहर स्टेप भी नहीं रख सकते होंगे, नहीं ता करके तुर फिर भी नहीं सकते, घरे बैठे बेले टीवी देख के अखा दुखन लग जाए, फिर जो फिर फ्री होंगे फिर याद आती सी यार। हाँ ये तो है, हार्ड है यार। हाँ हूँ निकलिया जो बहरे आए लग रहे जिम्मे पिंजरे चो बहर निकले होने, बाकी आए लग रहे है, क्योंकि माड़ा मोटा लत्त भी तुरी ने गई सही है। कमरे चो यार चेंज चाहिए बंदा जो, क्योंकि ओबियसली हम घरे बैठे तो टाइम नहीं पास होंगे ना। सो अज मेरा भीर यह है सैफी सिंह। सो थोनू जो सवाल है लोगों के मन के भी आह चीज इदा आ चीज उदा, है ना। थोड़े जो सारे सवाल ने मैं पहले दिन तो लेके पुछूंगा बई नूं, जिहड़ा भी तुहानूं लगेगा भी आह सवाल तुसीं पुछना सी ना, तो कमेंट च भी दस दिओ तुहाडे कोल ही आ बंदा, तुसीं मैनूं एनी टाइम दस दिओ, बंदा तुहानूं रिप्लाई करूंगा मैं इह तों पुछ के जिस चीज़ की भी तुहानूं इनकुआरी हुई। सब तो पहला इहनूं पुछांगे वीरे, जदों तू इंडिया सीगा, मेरा भी तुहानूं पुछ ही लैणा मैं, तुहानूं की दसणा, जदों तू इंडिया सीगा ना, तो तू फाइल कित्थों लाई, मतलब कि चल उह तां छड्ड ना, कदों लाई, मतलब कि किन्ने टाइम दे विच वीज़ा आ गया सी तेरा? मेरा वीरे क्योंकि सॉरी काफी बंदे नूं ना इनक्वायरी है, मतलब बहुत जने मैसेज करदे वी साडा वीजा नहीं आया, हफ्ता हो गया, 10 दिन हो गया, जो भी हो गया, असी प्रायोरिटी फाइल लाई आ जां सुपर प्रायोरिटी फाइल लाई आ, कई बार क्योंकि करोना करके लेट हो जाता है ना। पर थोड़ा वीजा की हिसाब किताब किन्ने टाइम च आ गया? बाकी वीरा थोनू जिवें पता ही है, तुसीं दस्सिया होणा थोड़े सबसक्राइबरस नूं भी, इह च तिन्न तरां दी हुंदी है ना फीस, नॉर्मल प्रायोरिटी ते सुपर प्रायोरिटी। सुपर प्रायोरिटी 1 लाख दी हुंदी है, उह च 24 घंटिया तों 48 आवर्स दे विच विच आ जांदा हुंदा, जिहड़ी इह हुंदी है च वीक हुंदा हैगा, वीक तो 8 दिन ला लो तुसी। अच्छा अच्छा, दूसरी च 35,000 वाली च उह च मंथ हुंदा हैगा। ठीक ठीक, ते मैं कल्ली प्रायोरिटी लाई सीगी। अच्छा, ते मेरा 5th डे भी आ गया सी, ते जे आपां लाउणे मतलब ट्यूजडे नूं लाउणे आंगे ते विच सैटरडे संडे काउंट नहीं हुंदा, तां काउंट नहीं हुंदा उह, क्योंकि इंडिया करोना करके सारीयां कंट्री च बंद है, इंडिया भी सैटरडे संडे बंद हुंदा हैगा। मेरा 5वें दिन भी आ गया सीगा वीरे। नहीं फिर भी ठीक है, क्योंकि काफ़ी होंगे ना वीज़ा, कई होंगे ने सू लाया भी प्रायोरिटी आ फिर भी नहीं आ रहा, कोई कई सुपर प्रायोरिटी ला लिया फिर भी नहीं आ रहा, पर चक्कर यही आसू पता करोना करके थोड़ा लेट हो रहा, एक वीज़े भी बहुत लग रहे हैं, आ भी बहुत जनता रही है, तो करके थोड़ा जहा हार्ड हों। तो बाकी मेरा भीर कोई तंगी तो नहीं हुई उ, जो तू मतलब कहें पासपोर्ट आता है, कहते भी बच्ची कहते कई बंद पासपोर्ट खो गए, मैं सुनया नहीं, नहीं बिल्कुल भी नहीं हुई, अपने डिपेंड करता आप एड्रैस कितों दें, बाकी मैं तो ही लोगों को सुजैसट करूंगा अपने घर का एड्रैस ना दे के कोई जितने मेन जितने मेन एरिया है ना, ज्यादा जानी हुई जगह है ना, जी पिंड ज्यादा मतलब कोरियर सर्विस होंगी ब्लू डार्ट, मैं तो उत्थी दिता सी उन्होंने जाके आप कैरी कर रहे, बाकी कई आप दे दें रूलर एरिए होंगे जिम्मे, मैं भी एक पिंड का जो आप दें उन्होंने नहीं पता लगता है वीरे कि जाके पार्सल है ना करने का। नहीं नहीं वधिया वधिया मेरा भरा। तो बाकी पुछना सी, जदों हुण काफ़ी बंदे कहिंदे आ जिहड़ा ना इंडिया तो पाउण तो पहला तुसीं कहिंदा करोना टैस्ट कराउणा पैंदा, सर्टिफिकेट लैणा पैंदा, उह तुसीं किसे भी होस्पिटल च करा सकदे हो जां मतलब कि इहनां दा गवर्नमेंट ने दस्सिया वी आह होस्पिटल ही जरूरी ने? नहीं गवर्नमेंट तो उन्होंने मतलब कहा नहीं होया कि आही इंपोर्टेंट ओही सोचा कितों भी करवा सकते हैं, तो मतलब उत्ते हुंदा 72 घंटे पहला होना चाहिए हुंदा हैगा। अच्छा 72 आवर पहला करवाना पैंदा? हाँ हाँ पहला करवाना पैंदा हैगा आउण तो जदों आपां एयरपोर्ट ते आउणा हैगा। अच्छा अच्छा, मैं मेरा वीजे ते उन्होंने मैनूं यूनीवर्सिटी ने कहा जल्दी आउणा पऊगा, तां करके मैनूं 48 आवर्स पहला करवाउणा पिया, उन्होंने एक्सेप्ट कर लिया, उन्होंने मैं दस्सता सी कि यूनीवर्सिटी की मेल आई है कि तू जल्दी पहुंचना, मेरे को दिन बहुत थोड़े सीगे, ते मेरा उन्होंने एक्सेप्ट कर लिया सीगा जी। नहीं सही है, उदा चेक कर दे दिल्ली एयरपोर्ट ते? दिल्ली एयरपोर्ट ते हाँ उन्होंने पूछा सीगा, मतलब आए गौर नाल चेक नहीं किया, उन्होंने थोड़े कोले हैगे, मैं कहा हाँ जे मैं मतलब पूछ भी सकते भी दिखाओ कि अपने कोई भी प्रूफ तो होना ही चाहिए है। यूके पूछा सी तेरे को? यूके भी पूछा सी, उन्होंने कहा तुसीं करवाया, मैं कहा हाँ जी करवाए डेट से, उन्होंने कुछ होर नहीं पूछा है। ठीक ठीक ठीक, नहीं सही है मेरा भी। बाकी जो आप आने प्लेन के ना, जो भी कहें काफ़ी स्ट्रिक्टनेस है ना, वह अपन भी पता होनी भी जरूरी आ, कहें भी जोड़ा आह गा करोना गा ए सुन कला मास्क ही क्या सी पाउन जरूरी ज कुछ होर क्या? नहीं
ਬਾਕੀ ਜਿਵੇਂ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਪਹਿਲਾਂ ਤੁਸੀਂ ਮੇਰੇ ਤੋਂ ਪੁੱਛਿਆ ਸੀ ਵੀ ਜਦੋਂ ਤੁਸੀਂ ਮੈਨੂੰ ਲੈ ਕੇ ਆਏ ਸੀਗੇ ਉਧਰ ਮੈਂ ਤੁਹਾਨੂੰ ਦੱਸਿਆ ਸੀਗਾ ਮੈਂ ਲੁਫਥਾਂਸਾ 'ਚ ਆਇਆ ਹਾਂਗਾ ਜਿਹੜੀ ਏਅਰਲਾਈਨ ਇਹਨਾਂ ਨੇ ਇੱਕ ਅਲੱਗ ਤੋਂ ਸੂਟ ਦਿੱਤਾ ਸੀ ਆਪਣਾ ਪੂਰਾ ਫੁੱਲ ਕਵਰਿੰਗ ਮਤਲਬ ਸਿਰ ਤੋਂ ਲੈ ਕੇ ਆਪਣੇ ਫੁੱਟ ਤੱਕ ਹਨਾ ਇੱਕ ਲੌਂਗ ਕੋਟ ਸੀ ਪੂਰਾ ਕਵਰ ਸੀ ਮਤਲਬ ਬਾਡੀ ਕੋਟ ਸੀ ਤੇ ਇੱਕ ਆਪਣਾ ਫੇਸ ਮਾਸਕ ਹੋ ਗਿਆ ਇੱਕ ਸ਼ੀਲਡ ਹੋ ਗਈ ਜਿਹੜੀ ਹੈਡ ਤੇ ਲੱਗਦੀ ਹੁੰਦੀ ਹੈ ਸ਼ੀਲਡ ਦਿੱਤੀ ਉਹਨਾਂ ਨੇ ਤੇ ਬਾਕੀ ਸੈਨੇਟਾਈਜ਼ਰ ਦਿੱਤਾ ਉਹਨਾਂ ਨੇ ਤੇ ਗਲਵਸ ਦਿੱਤੇ ਜਿਹੜੇ ਕਿ ਆਰਮਸ ਤੱਕ ਆਉਂਦੇ ਸੀਗੇ ਤੁਸੀਂ ਫਿਰ ਜਹਾਜ਼ ਦੇ ਵਿੱਚ ਮਤਲਬ ਕਿ ਜਦੋਂ ਪਲੇਨ 'ਚ ਸੀ ਖਾਦਾ ਪੀਤਾ ਕਿਦਾਂ ਖਾਦਾ ਪੀਤਾ ਉਦੋਂ ਆਪਾਂ ਉਤਾਰ ਸਕਦੇ ਸੀ ਉਤਾਰ ਸਕਦੇ ਹਾਂ ਤੇ ਉਸ ਤੋਂ ਬਾਅਦ ਖਾਣ ਪੀਣ ਤੋਂ ਬਾਅਦ ਆਪਾਂ ਨੂੰ ਹੱਥ ਹੱਥ ਦੇ ਸੈਨੇਟਾਈਜ਼ ਕਰਨੇ ਪੈਂਦੇ ਨੇ ਅੱਛਾ ਅੱਛਾ ਜੋ ਕੀਤਾ ਇੱਕ ਵਾਰ ਜਰਮਨ ਸਟੇ ਹੋਈ ਉੱਥੇ ਵੀ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਂ ਹੁਣ ਥੋੜ੍ਹੇ ਟਾਈਮ ਲਈ ਉਤਾਰ ਸਕਦਾ ਉਹਨੇ ਕਿਹਾ ਕਿ ਕੁਝ ਸੈਕਿੰਡ ਵਾਸਤੇ ਉਤਾਰ ਸਕਦੇ ਜੇ ਤੁਸੀਂ ਜ਼ਿਆਦਾ ਮਤਲਬ ਇੱਥੇ ਨਿਸ਼ਾਨ ਪੈ ਜਾਂਦੇ ਨੇ ਬਸ ਜ਼ਿਆਦਾ ਟਾਈਮ ਤੁਸੀਂ ਘੁੰਮ ਨਹੀਂ ਸਕਦੇ ਤੇ ਫਿਰ ਮੈਂ ਜਰਮਨ ਸਟੇ ਵੀ ਹਨਾ ਪਾ ਕੇ ਰੱਖਿਆ ਇੰਗਲੈਂਡ ਆ ਕੇ ਫਿਰ ਏਅਰਪੋਰਟ ਤੇ ਉਹਨਾਂ ਨੇ ਉਤਾਰਤਾ ਕਿਉਂਕਿ ਉਹਨਾਂ ਨੂੰ ਵੀ ਹੁੰਦਾਗਾ ਵੀ ਇਹ ਤੇ ਕੋਈ ਚੀਜ਼ ਲੱਗੀ ਨਾ ਹੋਵੇ ਤੇ ਉਹਨਾਂ ਨੇ ਕਿਹਾ ਵੀ ਹੁਣ ਤੁਸੀਂ ਇਹਨੂੰ ਉਤਾਰ ਕੇ ਡਸਟਬਿਨ 'ਚ ਸੁੱਟੋ ਮੈਂ ਉੱਥੇ ਇੰਗਲੈਂਡ ਏਅਰਪੋਰਟ ਤੇ ਸੁੱਟਿਆ ਤੇ ਫਿਰ ਤੇ ਬਾਕੀ ਮੈਂ ਸੁਣਿਆ ਸੀਗਾ ਨਾ ਵੀ ਤੁਸੀਂ ਮੈਨੂੰ ਜਦੋਂ ਫੋਨ ਕੀਤਾ ਸੀਗਾ ਤੁਸੀਂ ਕਿਹਾ ਸੀਗਾ ਵੀ ਜ਼ਰੂਰੀ ਅਕੋਮੋਡੇਸ਼ਨ ਚਾਹੀਦੀ ਆ ਮੈਨੂੰ ਚਾਹੀਦੀ ਵੀ ਯੂਨੀਵਰਸਿਟੀ ਦੇ ਨੇੜੇ ਤੇੜੇ ਆ ਮਤਲਬ ਕਿ ਤੁਸੀਂ ਮੈਨੂੰ ਕਿਹਾ ਸੀ ਵੀ ਇੱਥੇ ਹੀ ਚਾਹੀਦੀ ਆ ਜਿੱਥੇ ਤੁਹਾਡੀ ਯੂਨੀਵਰਸਿਟੀ ਹੁਣ ਮੈਂ ਦੱਸ ਦੇਣਾ ਵੀ ਇਹਨਾਂ ਦੀ ਯੂਨੀਵਰਸਿਟੀ ਹਡਲ ਸਪੀਡ ਆ ਸੋ ਲੀਡਸ ਦੇ ਲਾਗੇ ਸਾਗੇ ਉਹਨਾਂ ਨੇ ਕਿਹਾ ਸੀ ਅਕੋਮੋਡੇਸ਼ਨ ਚਾਹੀਦੀ ਆ ਹਡਲ ਸਪੀਡ ਹੋਵੇ ਇਹ ਜ਼ਰੂਰੀ ਸੀਗਾ ਅਕੋਮੋਡੇਸ਼ਨ ਤੁਹਾਨੂੰ ਬੁੱਕ ਕਰਨਾ ਜਾਂ ਨਾਲੇ ਇਹ ਵੀ ਜ਼ਰੂਰੀ ਸੀ ਤੁਹਾਨੂੰ ਲਾਗੇ ਸਾਗੇ ਹੋਵੇ ਕਿ ਕਿਤੇ ਵੀ ਕਰਾ ਸਕਦੇ ਕਿਉਂਕਿ ਮੈਨੂੰ ਤੁਸੀਂ ਸਪੈਸ਼ਲ ਕਿਹਾ ਸੀ ਵੀ ਉੱਥੇ ਹੀ ਹੋਵੇ ਕਿਉਂਕਿ ਤੁਹਾਨੂੰ ਆਪਾਂ ਆਪਣੇ ਘਰ ਦਾ ਐਡਰੈਸ ਦਿੱਤਾ ਸੀਗਾ ਵੀ ਇੱਥੇ ਆ ਜਿਓ ਇਹ ਬਹੁਤ ਜ਼ਰੂਰੀ ਹੈ ਅਕੋਮੋਡੇਸ਼ਨ ਵੀਰੇ ਇਹ ਇਮੀਗ੍ਰੇਸ਼ਨ ਦਾ ਸਭ ਤੋਂ ਫਸਟ ਕੁਐਸਚਨ ਉਹਨਾਂ ਦਾ ਇਹੀ ਹੈ ਵੀ ਤੁਹਾਡੇ ਕੋਲ ਅਕੋਮੋਡੇਸ਼ਨ ਹੈਗੀ ਅੱਛਾ ਤੇ ਹਾਂ ਜਦੋਂ ਮੈਂ ਤੁਹਾਨੂੰ ਕਿਹਾ ਸੀਗਾ ਵੀਰੇ ਤੁਸੀਂ ਮੇਰੀ ਅਕੋਮੋਡੇਸ਼ਨ ਕਰਾ ਦਿਓ ਤੁਸੀਂ ਕਿਹਾ ਸੀ ਵੀ ਤੂੰ ਸਾਡੇ ਕੋਲ ਬਰਮਿੰਗਮ ਰਹਿ ਸਕਦੇ ਆ ਕਿ ਕਦੇ ਤੇ ਮੈਂ ਉਹਨਾਂ ਨੂੰ ਯੂਨੀਵਰਸਿਟੀ ਨੂੰ ਕਿਹਾ ਕਿ ਹਾਂ ਮੈਂ ਬਰਮਿੰਗਮ ਰਹੂੰਗਾ ਉਹਨਾਂ ਨੇ ਕਿਹਾ ਵੀ ਨਹੀਂ ਤੁਹਾਡੀ ਅਕੋਮੋਡੇਸ਼ਨ ਯੂਨੀਵਰਸਿਟੀ ਦੇ ਮਤਲਬ ਨਜ਼ਦੀਕ ਹੋਣੀ ਚਾਹੀਦੀ ਹੈ ਲਿਮਿਟ ਹੁੰਦੀ ਹੈ ਜਿਵੇਂ ਹਨਾ 30 ਕਿਲੋਮੀਟਰ 35 ਕਿਲੋਮੀਟਰ ਇੱਦਾਂ ਰੇਂਜ ਹੁੰਦੀ ਆ ਉਹਦੇ ਵਿੱਚ ਜਿਹੜੀ ਮੈਂ ਤੁਸੀਂ ਮੈਨੂੰ ਭੇਜੀ ਸੀ ਆਪਦੀ ਵੀ ਇਹ ਤੁਸੀਂ ਸਾਡੇ ਘਰ ਦਾ ਐਡਰੈਸ ਉਹਨਾਂ ਨੇ ਅਸੈਪਟ ਨਹੀਂ ਕੀਤਾ ਉਹ ਕਹਿੰਦੇ ਨਹੀਂ ਇਹ ਨਹੀਂ ਚੱਲਣਾ ਤੁਹਾਨੂੰ ਨੇੜੇ ਰਹਿਣਾ ਪਊਗਾ ਯੂਨੀਵਰਸਿਟੀ ਤੋਂ ਆਪਦੇ ਤੇ ਫਿਰ ਜਿਹੜੀ ਤੁਸੀਂ ਸੈਕਿੰਡ ਤੁਸੀਂ ਕਿਹਾ ਸੀ ਮੈਂ ਬੁੱਕ ਕਰ ਦੇਣਾ ਤੁਸੀਂ ਸੈਕਿੰਡ ਮੈਨੂੰ ਭੇਜੀ ਆਪਦੇ ਫਰੈਂਡ ਦੇ ਕੋਲੇ ਤੇ ਉਹਨਾਂ ਨੇ ਅਸੈਪਟ ਕੀਤੀ ਹਾਂ ਵੀ ਲੀਡਸ ਤੁਸੀਂ ਜਿਹੜੀ ਮੈਨੂੰ ਭੇਜੀ ਸੀ ਫਿਰ ਮੈਂ ਲੀਡਸ ਰਿਹਾ 14 ਦਿਨ ਵਾਸਤੇ ਹੁਣ ਤੁਸੀਂ ਮੈਨੂੰ ਲੈ ਕੇ ਆਇਓ ਜਿਵੇਂ ਤੇ ਇਮੀਗ੍ਰੇਸ਼ਨ ਤੇ ਯੂਕੇ ਜਦੋਂ ਮੈਂ ਪਹੁੰਚਿਆ ਉਹਨਾਂ ਨੇ ਸਭ ਤੋਂ ਪਹਿਲਾਂ ਮਤਲਬ ਮੇਰਾ ਆਫਰ ਲੈਟਰ ਵਗੈਰਾ ਕੁਛ ਨਹੀਂ ਮੇਰਾ ਨਾਮ ਪੁੱਛਿਆ ਤੇ ਉਹਨਾਂ ਨੂੰ ਪਤਾ ਉਹਨਾਂ ਨੇ ਪੁੱਛਿਆ ਸਟੱਡੀ ਵੀਜ਼ਾ ਮੈਂ ਕਿਹਾ ਹਾਂਜੀ ਸਟੂਡੈਂਟ ਆ ਤੇ ਉਹ ਕਹਿੰਦੇ ਤੁਹਾਡੇ ਕੋਲ ਅਕੋਮੋਡੇਸ਼ਨ ਹੈਗੀ ਜਿਹੜਾ ਯੂਕੇ ਇਮੀਗ੍ਰੇਸ਼ਨ ਵਾਲਾ ਹੁੰਦਾ ਫੋਰਮ ਉਹ ਆਪਾਂ ਆਉਣ ਤੋਂ ਹਨਾ 24 ਆਵਰਸ ਪਹਿਲਾਂ ਭਰਨਾ ਹੁੰਦਾ ਹੈਗਾ ਕੰਪਲੀਟ ਕਰਨਾ ਹੁੰਦਾ ਇੰਡੀਆ ਤੋਂ ਕਿਉਂਕਿ ਉਹ ਇੰਡੀਆ ਵੀ ਪੁੱਛ ਸਕਦੇ ਨੇਗੇ ਲੁਫਥਾਂਸ ਏਅਰਲਾਈਨ ਵਾਲਿਆਂ ਨੇ ਵੀ ਪੁੱਛਿਆ ਸੀ ਤੁਹਾਡਾ ਯੂਕੇ ਇਮੀਗ੍ਰੇਸ਼ਨ ਦਾ ਫੋਰਮ ਕੰਪਲੀਟ ਹੈਗਾ ਮੈਂ ਕਿਹਾ ਹਾਂਜੀ ਕੰਪਲੀਟ ਹੈਗਾ ਅੱਛਾ ਉਹ ਕਹਿੰਦੇ ਦਿਖਾਓ ਤੇ ਆਪਣੇ ਮੋਬਾਈਲ 'ਚ ਵੀ ਹੁੰਦੀ ਆ ਉਹਦੀ ਇੱਕ ਕਾਪੀ ਇੱਕ ਆਪਾਂ ਪ੍ਰਿੰਟ ਵੀ ਕਢਾ ਸਕਦੇ ਹਾਂ ਉਹਨਾਂ ਨੂੰ ਮੈਂ ਮੋਬਾਈਲ 'ਚ ਦਿਖਾਤਾ ਸੀ ਉਹ ਕਹਿੰਦੇ ਇਟਸ ਓਕੇ ਤੇ ਤੋਂ ਉਹਨਾਂ ਨੇ ਮੇਰਾ ਇਮੀਗ੍ਰੇਸ਼ਨ ਫੋਰਮ ਫੜਿਆ ਜਿਹੜਾ ਬਰਮਿੰਗਮ ਆਪਾਂ ਆਏ ਸੀ ਉਦੋਂ ਤੇ ਉਹਨਾਂ ਨੇ ਦੇਖਿਆ ਉਹਨਾਂ ਨੇ ਪੁੱਛਿਆ ਵੀ ਤੁਸੀਂ ਆਹ ਕੰਪੀਟੀਸ਼ਨ ਤੇ ਜਾ ਰਹੇ ਹੋ ਮੈਂ ਕਿਹਾ ਹਾਂਜੀ ਹਾਂਜੀ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਵੀ ਕੈਨ ਚੈੱਕ ਐਨੀ ਟਾਈਮ ਤੇ ਵੀ ਤੁਹਾਨੂੰ ਉੱਥੇ ਰਹਿਣਾ ਪਊ ਤੁਸੀਂ ਬਾਹਰ ਨਹੀਂ ਆ ਸਕਦੇ ਵੀ ਜ਼ਰੂਰੀ ਆ ਵੀ ਕਹਿ ਜਿੱਦਾਂ ਤੁਸੀਂ ਮੈਨੂੰ ਕਿਹਾ ਸੀ ਵੀ ਲਾਗੇ ਸ਼ਾਗੇ ਹੋਣੀ ਚਾਹੀਦੀ ਆ 14 ਦਿਨ ਕਹਿੰਦੇ ਯੂਨੀਵਰਸਿਟੀ ਕਹਿੰਦੀ ਇਹਨਾਂ ਨੂੰ ਕਿਹਾ ਸੀਗਾ ਵੀ ਯੂਨੀਵਰਸਿਟੀ ਦੇ ਲਾਗੇ ਸ਼ਾਗੇ ਅਕੋਮੋਡੇਸ਼ਨ ਹੋਣੀ ਚਾਹੀਦੀ ਆ ਕਿਉਂਕਿ ਯੂਨੀਵਰਸਿਟੀ ਵਾਲੇ ਕਦੋਂ ਵੀ 14 ਦਿਨਾਂ ਦੇ ਵਿੱਚ ਵਿੱਚ ਉਹ ਕਦੋਂ ਵੀ ਇੱਕ ਦਿਨ ਦੋ ਦਿਨ ਜਦੋਂ ਵੀ ਮਰਜ਼ੀ ਆ ਕੇ ਚੈੱਕ ਕਰ ਸਕਦੇ ਆ ਵੀ ਤੁਸੀਂ ਉੱਥੇ ਹੈਗੇ ਹੋ ਜਾਂ ਨਹੀਂ ਜੇ ਨਹੀਂ ਹੈਗੇ ਵੀਜ਼ਾ ਸਿੱਧਾ ਕਹਿੰਦੇ ਕੈਂਸਲ ਆ ਗਿਆ ਕਿਉਂਕਿ ਉਹ ਕੋਈ ਵੀ ਇਦਾਂ ਦੀ ਚਾਹੁੰਦੇ ਨਹੀਂ ਵੀ ਹਾਂ ਢਿੱਲ ਹੋਵੇ ਜੋ ਵੀ ਹੋਵੇ ਕਿਸੇ ਨੂੰ ਤੁਸੀਂ ਹੋਰ ਦੂਜੇ ਬੰਦੇ ਨੂੰ ਬਿਮਾਰ ਕਰੋ ਸੋ ਤਾਂ ਕਰਕੇ ਉਹਨਾਂ ਨੇ 14 ਦਿਨਾਂ ਦਾ ਰੱਖਿਆ ਹੋਇਆ ਵੀ 14 ਦਿਨ ਤੁਸੀਂ ਉੱਥੇ ਰਹਿਣਾ ਉਦੋਂ ਬਾਅਦ ਤੁਸੀਂ ਜਾ ਸਕਦੇ ਹੋ ਬਾਹਰ ਹਨਾ ਕਿਉਂਕਿ ਉੱਦਾਂ ਤੁਹਾਡੇ ਪਾਸਪੋਰਟ ਦੇ ਉੱਪਰ ਵੀ ਲਿਖਿਆ ਹੋਇਆ BRP ਕਲੈਕਟ ਕਰੋ 10 ਦਿਨਾਂ ਦੇ ਵਿੱਚ ਪਰ ਤੁਸੀਂ ਉਹਨਾਂ ਨੂੰ ਯੂਨੀਵਰਸਿਟੀ ਦੇ ਉਹਦੇ ਵਿੱਚ ਮਿਲਾ ਦੂਜੀ ਆਪਸ਼ਨ ਵੀ ਦਿੱਤੀ ਹੋਈ ਆ ਤੁਸੀਂ ਦੂਜੀ ਆਪਸ਼ਨ ਲੈ ਸਕਦੇ ਹੋ ਠੀਕ ਆ ਦੂਜੀ ਆਪਸ਼ਨ ਹੀ ਲਿਓ 10 ਦਿਨਾਂ ਦੇ ਪਹਿਲਾਂ ਬਾਹਰ ਨਿਕਲਣ ਦੀ ਕੋਈ ਲੋੜ ਨਹੀਂ ਤੇ ਯੂਨੀਵਰਸਿਟੀ ਨੂੰ ਵੀ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਆਪ 14 ਦਿਨਾਂ ਦਾ ਕੁਆਰੰਟੀਨ ਕਰਵਾਇਆ ਹੈ ਤਾਂ ਕਿੱਦਾਂ ਕਹਿ ਸਕਦੇ ਹਨਾ ਸੇ ਬਾਕੀ ਜਿੱਥੇ 22 ਦੀ ਅਕੋਮੋਡੇਸ਼ਨ ਬੁੱਕ ਕਰੀ ਸੀ ਅਸੀਂ ਉਹ ਮਸਾਂ ਹੀ ਸਾਨੂੰ ਕੋਈ ਬੰਦਾ ਟੱਕਰਿਆ ਸੀ ਕਿਉਂਕਿ ਹੁਣ ਅਕੋਮੋਡੇਸ਼ਨ ਮਿਲਦੀ ਨਹੀਂ ਹੈਗੀ ਕਾਫੀ ਲੋਕਾਂ ਨੂੰ ਮਤਲਬ ਪ੍ਰੋਬਲਮ ਵੀ ਹੋਣੀ ਸਾਡੇ ਨਾਲ ਵੀ ਅਕੋਮੋਡੇਸ਼ਨ ਸਾਡੀ ਨਹੀਂ ਬੁੱਕ ਕਰਿਆ ਨਹੀਂ ਕਰਿਆ ਜਾ ਰਿਹਾ ਇਦਾਂ ਦਾ ਆਪਣੇ ਹੱਥ 'ਚ ਕੁਛ ਨਹੀਂ ਕੋਈ ਸਾਨੂੰ ਕਹਿ ਦੂਗਾ ਨਾ ਅਕੋਮੋਡੇਸ਼ਨ ਹੈਗੀ ਆ ਆਪਾਂ ਤਾਂ ਹੈਲਪ ਕਰ ਸਕਦੇ ਹਾਂ ਜੇ ਕੋਈ ਕਹੂਗਾ ਵੀਰੇ ਅਸੀਂ 10 ਬੰਦੇ ਨੂੰ ਫੋਨ ਲਾ ਲਿਆ ਸਾਨੂੰ ਕੋਈ ਕਹੂਗਾ ਹੈ ਨਹੀਂ ਆਪਾਂ ਕਿੱਥੋਂ ਅਕੋਮੋਡੇਸ਼ਨ ਦੇ ਦੇਣੀ ਆਪਾਂ ਇੰਨੀ ਕਹਿ ਸਕਦੇ ਸਾਡੇ ਘਰੇ ਰਹਿ ਲਿਓ ਪਰ ਹੁਣ ਤਾਂ ਯਾਰ ਜੇ ਹੁਣ ਜਿੱਦਾਂ ਅਸੀਂ ਰਹਿੰਦੇ ਹਾਂ 6 ਬੰਦਿਆਂ ਤੋਂ ਵੱਧ ਘਰੇ ਰਹਿ ਨਹੀਂ ਸਕਦੇ ਹੁਣ ਹਨਾ ਜੇ 6 ਬੰਦੇ ਤੋਂ ਵੱਧ ਇੱਕ ਵੀ ਬੰਦਾ ਤੁਹਾਡੇ ਘਰੇ ਤੁਹਾਨੂੰ ਬਾਹਰੋਂ ਮਿਲਣ ਵੀ ਆ ਜਾਂਦਾ ਤਾਂ 1000
ਉਹ ਕਹਿੰਦੇ ਆਪਦੇ ਰਿਸਕ ਤੇ ਜਾਈ ਤੇ ਸਾਡਾ ਕੋਈ ਰੋਲ ਨਹੀਂ ਜੇ ਸਾਡੇ ਤੋਂ ਕੋਈ ਚੈਕਿੰਗ ਕਰਨ ਵਾਲਾ ਅਸੀਂ ਕਹਾਂਗੇ ਵੀ ਸਾਡੇ ਤੋਂ ਬਿਨਾਂ ਪੁੱਛੇ ਗਿਆ ਇਹ ਠੀਕ ਹੈ ਨਾ ਵੀਰੇ ਤੇ ਉਹਨਾਂ ਰੋਟੀ ਪਾਣੀ ਮੈਨੂੰ ਕਾਮਰੇ 'ਚ ਦਿੱਤਾ ਵੀਰੇ ਉਹਨਾਂ ਨੇ ਤੇ ਬਾਕੀ ਮੈਨੂੰ ਮਤਲਬ ਗੇਟ ਤੇ ਨੌਕ ਕਰ ਦਿੰਦੇ ਸੀਗੇ ਮੈਂ ਫੜ ਲੈਂਦਾ ਸੀ ਤੇ ਆਪਦਾ ਜਿਹੜਾ ਪਹਿਲਾਂ ਹੁੰਦਾ ਸੀਗਾ ਉਹ ਲੈ ਜਾਂਦੇ ਹੁੰਦੇ ਸੀਗੇ ਵੀਰੇ ਉੱਥੇ ਅੰਦਰ ਹੀ ਰਿਹਾ ਵਾਸ਼ਰੂਮ ਅਟੈਚ ਸੀ ਉਹਦੇ ਨਾਲ ਤੇ ਇੱਦਾਂ ਵੀ ਬਾਹਰ ਜਾਣਾ ਪੈਂਦਾ ਟੈਲੀਵਿਜ਼ਨ ਹੈਗਾ ਸੀ ਉਹਦੇ ਅੰਦਰ ਆਪਾਂ ਦੇਖ ਸਕਦੇ ਸੀਗੇ ਤੇ ਵਿੰਡੋ ਵੀ ਹੈਗੀ ਸੀ ਬਾਹਰ ਅੰਦਰ ਦੇਖਣ ਨੂੰ ਬਾਕੀ ਹਾਂਜੀ ਉਹਨਾਂ ਨੇ ਮੈਨੂੰ ਆਪਦਾ ਨੰਬਰ ਦਿੱਤਾ ਹੋਇਆ ਸੀ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਬਿਮਾਰ ਹੁੰਦਾ ਜਾਂ ਕੁਛ ਵੀ ਹੁੰਦਾ ਤਾਂ ਕਾਲ ਕਰ ਸਕਦੇ ਹੋ ਸਾਨੂੰ ਠੀਕ ਹੈ ਹਾਂਜੀ ਉੱਦਾਂ ਵੀਰੇ ਉਹ ਬੰਦੇ ਨੇ ਕਾਫੀ ਹੈਲਪ ਕਰੀ ਬੰਦੇ ਦੀ ਕਿਉਂਕਿ ਉਹ ਬੰਦੇ ਨੇ 500 ਪੌਂਡ ਲਿਆ ਕੁੱਲ 15 ਦਿਨਾਂ ਦਾ ਹਾਂਜੀ ਤੇ ਉਹਦੇ ਵਿੱਚ ਉਹਨੇ 3 ਟਾਈਮ ਦੀ ਇਹਨੂੰ ਰੋਟੀ ਦਿੱਤੀ ਆ ਤੇ ਰਹਿਣਾ ਖਾਣਾ ਪੀਣਾ ਜੋ ਵੀ ਸੀ ਵਿੱਚ ਸੀਗਾ ਹਨਾ 500 ਪੌਂਡ ਕੁਛ ਵੀ ਹੈ ਨਹੀਂ 15 ਦਿਨਾਂ ਦੇ ਲਈ ਜੇ ਤੁਹਾਨੂੰ ਸਭ ਕੁਛ ਪੱਕਿਆ ਪਕਾਇਆ ਮਿਲਦਾ ਹਨਾ ਕੋਈ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਹੈਗੀ ਤੁਹਾਡੇ ਲਈ ਸਾਰਾ ਕੁਝ ਰੈਡੀ ਸੀਗਾ ਕੋਈ ਇਦਾਂ ਦੀ ਹੈ ਨਹੀਂਗਾ ਵੀ ਤੁਸੀਂ ਆਹ ਬਣਾਉਣਾ ਉਹ ਬਣਾਉਣਾ ਬਾਹਰ ਜਾਣਾ ਪੈਣਾ ਇਦਾਂ ਕਰਨਾ ਪੈਣਾ ਤੁਹਾਡੇ ਆਪਣੇ ਕੋਲ ਉਹਨੇ ਦੇ ਕੇ ਜਾਣਾ ਰੂਮ 'ਚ ਨੌਕ ਕਰਕੇ ਕਹਿੰਦਾ ਦੇ ਜਾਂਦੀ ਬਾਕੀ ਯਾਰ ਜੇ ਤੁਹਾਨੂੰ ਲੱਗ ਰਿਹਾ ਕਿਸੇ ਨੂੰ ਨਹੀਂ ਅਕੋਮੋਡੇਸ਼ਨ ਮਿਲ ਰਹੀ ਸਭ ਤੋਂ ਪਹਿਲਾਂ ਯਾਰ ਗਮਟਰੀ ਹੋਈ ਜਾਂ ਆਨਲਾਈਨ ਤੁਸੀਂ ਕਿਸੇ ਵੀ ਵੈਬਸਾਈਟ ਤੇ ਜਾ ਕੇ booking.com ਹੋ ਗਿਆ ਜਿੱਦਾਂ ਵੀ ਪਹਿਲਾਂ ਤਾਂ ਆਪਣੀ ਟਰਾਈ ਕਰੋ ਤੁਹਾਨੂੰ ਮਿਲ ਜੇ ਪਰ ਹਾਂ ਇਹ ਤਾਂ ਹੈ ਪਰ ਥੋੜੀ ਮਿਲਣੀ ਐਕਸਪੈਂਸਿਵ ਹੈ ਕਿਉਂਕਿ ਸਸਤਾ ਹੁਣ ਹੈ ਨਹੀਂ ਗਾ ਜਿੱਦਾਂ ਪਹਿਲਾਂ ਸੀਗਾ ਥੋੜਾ ਜਿਹਾ ਕੁਆਇਟ ਸੀਗਾ ਲੋਕਾਂ ਦੇ ਹੁਣ ਬਿਜ਼ਨਸ ਡਾਊਨ ਨੇ ਹੁਣ ਹਰ ਕੋਈ ਚਾਹੁੰਦਾ ਗਾ ਵੀ ਕੋਈ ਆਵੇ ਤਾਂ ਪੈਸੇ ਵਾਲਾ ਠੋਕ ਕੇ ਲੈਂਦਾ ਤਾਂ ਕਰਕੇ ਥੋੜਾ ਜਿਹਾ ਹਾਰਡ ਆ ਨਹੀਂ ਮਿਲਦਾ ਤਾਂ ਤੁਸੀਂ ਆਪਣੇ ਟਰਾਈ ਕਰੋ ਰਿਸ਼ਤੇਦਾਰ ਭੈਣ ਭਰਾ ਚਾਚੇ ਤਾਏ ਜੋ ਵੀ ਯਾਰ ਤੁਹਾਨੂੰ ਫਰੈਂਡ ਸਰਕਲ ਕਹਿੰਦਾ ਮੇਰੇ ਕੋਲ ਰਹਿ ਲਓ ਉੱਥੇ ਰਹੋ 14-15 ਦਿਨ ਐਡਜਸਟਮੈਂਟ ਕਰੋ ਉਦੋਂ ਬਾਅਦ ਤਾਂ ਚਲੋ ਜਿੱਦਾਂ ਵੀ ਹੋਣਾ ਹੋ ਜਾਣਾ ਵੀਰੇ ਦੀ ਜਿਹੜੀ ਮੈਨੂੰ ਮਿਲੀ ਸੀ ਅਕੋਮੋਡੇਸ਼ਨ ਉਹ ਸਭ ਤੋਂ ਮਤਲਬ ਹਜੇ ਤੱਕ ਦੀ ਮੇਰੀ ਠੀਕ ਸੀਗੀ 500 ਰੁਪਏ 'ਚ ਇਨਕਲੂਡਡ ਆਪਣਾ ਬ੍ਰੇਕਫਾਸਟ ਲੰਚ ਤੇ ਡਿਨਰ ਆਨਲਾਈਨ ਵੀ ਮੈਂ ਚੈੱਕ ਕੀਤੀ ਸੀਗੀ ਉਹ ਤੇ 1,100 ਪਾਊਂਡ ਸਿਰਫ ਆਪਣਾ ਰਹਿੰਦਾ ਸੀਗਾ ਵੀਰੇ ਤੇ ਉਹ 'ਚ ਉਹਨਾਂ ਨੇ ਕੋਈ ਫੂਡ ਆਪਣਾ ਇਨਕਲੂਡ ਨਹੀਂ ਕੀਤਾ ਹੋਇਆ ਸੀ ਕੋਈ ਵੀ ਕੁਛ ਰਿਸਕ ਯਾਰ ਹੁਣ ਪਤਾ ਕੀ ਹੈ ਪ੍ਰੋਬਲਮ ਇਹੀ ਆ ਰਿਸਕ ਨਹੀਂ ਲੈਂਦਾ ਕੋਈ ਹੈ ਨਾ ਬਾਕੀ ਉਹਨਾਂ ਨੂੰ ਔਨ ਪ੍ਰਾਪਰਟੀ ਨਹੀਂ ਆਪਾਂ ਨੂੰ ਪੇ ਕਰਨਾ ਪੈਂਦਾ ਪਹਿਲਾਂ ਕਰਨਾ ਪੈਂਦਾ ਵੀਰੇ ਪੇ ਆਪਾਂ ਬਾਅਦ 'ਚ ਚੇਂਜ ਵੀ ਨਹੀਂ ਕਰ ਸਕਦੇ ਤੇ ਆਪਸ਼ਨ ਆਈਆਂ ਸੀਗੀਆਂ ਜੇ ਆਪਾਂ ਉਹਨਾਂ ਨੂੰ ਕਹਿੰਦੇ ਸੀ ਕਿ ਵੀ ਹਾਂ ਅਸੀਂ ਔਨ ਪ੍ਰਾਪਰਟੀ ਪੇ ਕਰਾਂਗੇ ਤਾਂ ਆਪਣਾ ਕ੍ਰੈਡਿਟ ਕਾਰਡ ਨੰਬਰ ਮੰਗਦੇ ਸੀਗੇ ਤੇ ਉਹ 'ਚ ਜਿਵੇਂ ਤੁਸੀਂ ਦੱਸਿਆ ਸੀ ਵੀ ਉਹ ਜੇ ਆਪਾਂ ਨਹੀਂ ਜਾਂਦੇ ਤਾਂ ਆਪਣਾ ਕੱਟਣਗੇ ਉਹ ਕੈਸ਼ ਦੇ ਵਿੱਚੋਂ ਚੱਕਰ ਇਹੀ ਆ ਪਹਿਲਾਂ ਕਾਫੀ ਬੰਦੇ ਜਿਵੇਂ ਹੁਣ ਆਏ ਸੀਗੇ ਹੁਣ ਆਪਣੇ ਨਾਲ ਵੀ ਮੁੰਡੇ ਦੀ ਆਪਾਂ ਵੀ ਕਿਸੇ ਨੂੰ ਸਾਰਿਆਂ ਨੂੰ ਹੀ ਐਡਵਾਈਸ ਦਿੱਤੀ ਸੀ ਵੀ ਜੇ ਕਿਸੇ ਨੂੰ ਲੱਗਦਾ ਵੀ ਤੁਹਾਨੂੰ ਨਹੀਂ ਜਾਣਾ ਹੋਣਾ ਤੁਸੀਂ ਆਪਣਾ ਸਿੱਧਾ ਹੋਟਲ ਬੁੱਕ ਕਰੋ ਹੋਟਲ ਬੁੱਕ ਕਰਕੇ ਤੁਸੀਂ ਪੈਸੇ ਇੱਥੇ ਆ ਕੇ ਦੇਣੇ ਆ ਜਦੋਂ ਤੁਰੇ ਜਾਓਗੇ ਹੋਟਲ 'ਚ ਪੈਸੇ ਦੇ ਦਿਓ ਜੇ ਕਿਸੇ ਨੂੰ ਲੱਗਦਾ ਵੀ ਮੈਨੂੰ ਨਹੀਂ ਲੋੜ ਹੋਟਲ ਦੀ ਤੁਸੀਂ ਬੁਕਿੰਗ ਕਰ ਲਈ ਆ ਤੁਹਾਨੂੰ ਲੱਗਦਾ ਵੀ ਤੁਸੀਂ ਜਾਣਾ ਨਹੀਂਗਾ ਤੁਹਾਨੂੰ ਕੋਈ ਬਾਹਰ ਰੂਮ ਮਿਲਦਾ ਸਸਤਾ ਤੁਸੀਂ ਚੁੱਪ ਕਰਕੇ ਕੈਂਸਲ ਕਰ ਦਿਓ ਲੋੜ ਹੀ ਨਹੀਂ ਪਰ ਹੁਣ ਇਹਨਾਂ ਨੇ ਇਹ ਚੀਜ਼ ਜ਼ਰੂਰੀ ਕਰਤੀ ਆ ਜੇ ਅਕੋਮੋਡੇਸ਼ਨ ਬੁੱਕ ਕਰਨੀ ਆ ਪੈਸੇ ਪਹਿਲਾਂ ਪੇ ਕਰਨੇ ਪੈਣਗੇ ਕਿਉਂਕਿ ਲੋਕਾਂ ਨੂੰ ਹੁੰਦਾ ਵੀ ਬੁੱਕ ਕਰਤਾ ਬਾਅਦ 'ਚ ਲੋੜ ਨਹੀਂ ਪੈਂਦੀ ਕਿਉਂਕਿ ਇੱਕ ਚੀਜ਼ ਇਹ ਵੀ ਆ ਏਅਰਪੋਰਟ ਤੇ ਆ ਜਿੱਦਾਂ ਹੁਣ ਇਹਨੂੰ ਕਿਹਾ ਸੀਗਾ ਯੂਨੀਵਰਸਿਟੀਆਂ ਵੀ ਜ਼ਰੂਰੀ ਆ ਤੇ ਇਹ ਤੋਂ ਕਨਫਰਮੇਸ਼ਨ ਜ਼ਰੂਰ ਮੰਗਾਈ ਸੀ ਜਿਹੜੇ ਬੰਦੇ ਨੂੰ ਇਹਦੇ ਨਾਲ ਗੱਲ ਕਰਾਈ ਸੀ ਜਿਹੜੇ ਬੰਦੇ ਕੋਲ ਰਿਹਾ ਸੀਗਾ ਉਹ ਬੰਦੇ ਨੇ ਇਹਨੂੰ ਸਾਰੀ ਕਨਫਰਮੇਸ਼ਨ ਭੇਜੀ ਸੀ ਵੀ ਇਹਨੂੰ ਵੀ ਭੇਜੀ ਸੀ ਵੀ ਹਾਂ ਲਿਖਿਆ ਸੀ ਉਹਦੇ ਥੱਲੇ ਵੀ ਇਹ ਬੰਦਾ ਮੇਰੇ ਕੋਲ ਰਹੂਗਾ ਸਾਈਨ ਕਰੇ ਉਹਨੇ ਆਪਣੀ ਤੇ ਉਹਨੇ ਜਿੱਦਾਂ ਆਪਾਂ ਨਾ ਟੈਨੈਂਟ ਦਾ ਐਗਰੀਮੈਂਟ ਹੁੰਦਾ ਉਹ ਚੀਜ਼ ਦੇਣੀ ਪੈਂਦੀ ਆ ਵੀ ਹਾਂ ਇਹ ਬੰਦਾ ਮੇਰੇ ਕੋਲ ਰਹੂਗਾ ਮੈਂ ਰਿਸਪੋਨਸੀਬਲ ਆ ਇਹਦਾ ਵੀ ਹਾਂ ਜੇ ਹੋ ਸਕਦਾ ਵੀ ਕਈ ਵਾਰੀ ਪੁੱਛ ਲੈਂਦੇ ਆ ਨਾ ਚੀਜ਼ਾਂ ਏਅਰਪੋਰਟ ਦੇ ਜਿੱਦਾਂ ਤੈਨੂੰ ਮੇਰਾ ਵੀਰ ਭੇਜੀ ਸੀ ਨਾ ਜ਼ਰੂਰੀ ਆ ਉਹਨਾਂ ਨੇ ਈਮੇਲ ਭੇਜੀ ਸੀ ਆਪਦੀ ਉੱਥੇ ਲਿਖਿਆ ਹੋਇਆ ਸੀ ਹਾਂਜੀ ਵੀ ਇਹਦੀ ਅਕੋਮੋਡੇਸ਼ਨ ਕਨਫਰਮ ਹੈ ਤੇ ਮੈਂ ਜੋ ਮੈਂ ਬਾਰਾਂ ਰਿਸਪੋਨਸੀਬਿਲਟੀ ਮੇਰੀ ਇਹਨੂੰ 14 ਡੇਜ਼ ਅੰਦਰ ਰੱਖਣਾ ਠੀਕ ਹੈ ਤੇ ਇਹਦਾ ਸਾਰਾ ਕੁਝ ਮੈਂ ਕਰੂੰ ਇਹਨੂੰ ਮੈਂ ਉਹਦੇ ਉੱਪਰ ਇਹ ਵੀ ਮੈਂਸ਼ਨ ਹੁੰਦਾ ਵੀ ਹਾਂ ਮੈਂ ਇਹਨੂੰ ਬਾਹਰ ਨਹੀਂ ਜਾਣ ਦੇਵਾਂਗਾ ਜੇ ਇਹ ਜਾਂਦਾ ਪਾਇਆ ਗਿਆ ਤੇ ਇਹਦਾ ਰਿਸਪੋਨਸੀਬਲ ਇਹ ਖੁਦ ਹੋਊਗਾ ਜੀ ਵੀਰੇ ਫਿਰ ਉਹਨਾਂ ਨੂੰ ਮੇਲ ਵੀ ਦਿਖਾਈ ਵੀ ਹਾਂ ਐਡਰੈਸ ਤਾਂ ਉਹਨਾਂ ਨੂੰ ਦਿਖਾਉਣੇ ਸੀ ਕਿਉਂਕਿ ਮੈਂ ਉਹਦੇ ਫਾਰਮ ਦੇ ਵਿੱਚ ਫਿਲ ਕੀਤਾ ਸੀਗਾ ਤੇ ਉਹਨਾਂ ਨੇ ਕਿਹਾ ਵੀ ਕੰਫਰਮੇਸ਼ਨ ਵੀ ਦਿਖਾਓ ਫਿਰ ਉਹਨਾਂ ਨੂੰ ਮੈਂ ਉਹ ਦਿਖਾਈ ਮੇਲ ਜਿਹੜੀ ਆਈ ਸੀਗੀ ਉਹਦਾ ਪ੍ਰਿੰਟ ਕਢਾ ਲਿਆ ਸੀ ਮੈਨੇ ਤੇ ਉਹਨਾਂ ਨੂੰ ਦਿਖਾਇਆ ਉਹ ਕਹਿੰਦੇ ਇਟਸ ਓਕੇ ਨਹੀਂ ਥੈਂਕ ਯੂ ਮੇਰਾ ਭਰਾ ਬਾਕੀ ਜੇ ਕਿਸੇ ਨੂੰ ਕੋਈ ਹੋਰ ਸਵਾਲ ਜਵਾਬ ਹੋਇਆ ਤਾਂ ਮੇਰਾ ਵੀ ਕਮੈਂਟ ਛੱਡ ਦਿਓ ਤੇ ਬਾਕੀ ਕੋਈ ਵੀ ਇਨਕੁਆਇਰੀ ਹੋਈ ਮੈਨੂੰ ਪੁੱਛਣਾ ਹੈ ਮੈਨੂੰ ਪੁੱਛ ਲਓ ਜੇ ਇਹਦੇ ਤੱਕ ਕੋਈ ਇਨਕੁਆਇਰੀ ਹੋਈ ਤਾਂ ਮੈਂ ਵੀਰੇ ਥੱਲੇ ਇਹਦਾ ਇੰਸਟਾਗ੍ਰਾਮ ਮੈਂਸ਼ਨ ਕਰ ਦੂੰਗਾ ਜਾਂ ਮੈਨੂੰ ਮੈਸੇਜ ਛੱਡ ਦਿਓ ਕਮੈਂਟ ਦੇ ਵਿੱਚ ਮੈਂ ਤੁਹਾਨੂੰ ਜੋ ਵੀ ਹੋਊਗਾ ਮੈਂ ਰਿਪਲਾਈ ਕਰਕੇ ਦੱਸ ਦੂੰਗਾ ਕਿਸੇ ਦਾ ਕੋਈ ਵੀ ਕੁਐਸਚਨ ਹੋਇਆ ਆਪਾਂ ਦੱਸ ਦਿਓ ਤੇ ਬਾਕੀ ਥੈਂਕ ਯੂ ਮੇਰਾ ਵੀਰ ਤੇ ਦੇਖਦੇ ਰਹੋ ਵੀਡੀਓ ਥੈਂਕ ਯੂ ਮੇਰਾ ਵੀ ਟਾਈਮ ਦੇਣ ਲਈ ਥੈਂਕ ਯੂ ਵੀਰੇ ਥੈਂਕ ਯੂ ਤੁਹਾਡਾ ਥੈਂਕ ਯੂ ਤੁਸੀਂ ਮੈਨੂੰ ਲੈ ਕੇ ਆਏ ਤੁਸੀਂ ਸਭ ਕੁਝ ਕੀਤਾ ਵੀਰੇ ਨਹੀਂ ਕੋਈ ਨਹੀਂ ਮੇਰਾ ਭਰਾ ਚਾਹੁੰਦਾ ਮੈਂ ਕਿੰਨਾ ਕੋਈ ਟਰਾਈ ਕੀਤਾ ਹੋਟਲ ਵਗੈਰਾ ਵੀ ਕੀਤੇ ਹੁਣ ਤੁਸੀਂ ਮੇਰੀ ਕੰਮ ਦੀ ਜ਼ਿੰਮੇਵਾਰੀ ਵੀ ਲੈਤੀ ਹਾਂ ਵੀ ਤੈਨੂੰ ਦਵਾਵਾਂਗੇ ਵੀ ਤੂੰ ਕਦੋਂ ਵੀ ਸਟਾਰਟ ਕਰ ਸਕਦਾ ਨਹੀਂ ਆਪਾਂ ਪਤਾ ਕੀ ਯਾਰ ਟਰਾਈ ਕਰੀਦਾ ਵੀ ਜੇ ਕਿਹਦੀ ਹੈਲਪ ਕਰਨ ਲੱਗੇ ਨਾ ਤੇ ਹੁਣ ਇਦਾਂ ਤਾਂ ਹੈ ਨਹੀਂ ਵੀ ਸਾਰਾ ਕੁਝ ਆਪਾਂ ਵੀ ਫ੍ਰੀ ਕਰਦੇ ਹਾਂ ਨਾ ਤੈਨੂੰ ਪਤਾ ਹਰ ਇੱਕ ਜੇ ਕੋਈ ਬੰਦਾ ਦਿਹਾੜੀ ਮਾਰ ਕੇ ਗਿਆ ਆਪਾਂ ਦਿਹਾੜੀ ਦਾ ਬੰਦਾ ਫਰਕ ਪੈ ਲੈਂਦਾ ਨਾ ਪਰ ਇੱਕ ਚੀਜ਼ ਆ ਵੀ ਜੇ ਹੁਣ ਮੈਂ ਕੁਝ ਕਰ ਸਕਦਾ